Thank you, Jesus. Thank you, Jesus. Thank you, Jesus. Hallelujah. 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 Start. Again, okay, na? Mana? Hallelujah. धन्यवाद हालेलुया प्रभु तेरा धन्यवाद स्तुति हो प्रभु तेरा धन्यवाद धन्यवाद हालेलुया थैंक यू जीसस धन्यवाद स्तुति हो प्रभु महिमा हो हालेलुया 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 धन्यवाद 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 स्तुति हो धन्यवाद यीशु मसीह तेरा धन्यवाद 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 स्तुति हो यीशु मसीह तेरी महिमा हो हालेलुया तेरी महिमा हो तेरी स्तुति हो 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 महिमा हो हालेलुया हालेलुया धन्यवाद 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 यीशु मसीह तेरा धन्यवाद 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 स्तुति हो स्तुति हो स्तुति हो प्रेज गॉड हालेलुया थैंक यू जीसस थैंक यू जीसस हालेलुया प्रेज द लॉर्ड धन्यवाद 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 थैंक यू जीसस तेरे नाम की महिमा हो प्रेज गॉड हालेलुया हालेलुया यीशु मसीह तेरी महिमा हो महिमा हो महिमा हो हालेलुया धन्यवाद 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 स्तुति हो स्तुति हो स्तुति हो यीशु मसीह तेरी स्तुति हो स्तुति हो स्तुति हो स्तुति हो यीशु मसीह तेरी स्तुति हो स्तुति हो हालेलुया यीशु मसीह तेरी महिमा हो स्तुति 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 हो हालेलुया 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 प्रभु तेरी स्तुति हो तेरी महिमा हो हालेलुया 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 प्रभु तेरा धन्यवाद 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 प्रभु तेरा धन्यवाद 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 प्रभु तेरा धन्यवाद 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 स्तुति हो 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 प्रभु तेरी प्रशंसा हो तेरी प्रशंसा हो तेरी प्रशंसा हो प्रभु तेरी प्रशंसा हो तेरी प्रशंसा हो तेरी प्रशंसा प्रशंसा हो हालेलुया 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 धन्यवाद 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 तेरी स्तुति हो स्तुति हो स्तुति हो हालेलुया स्वर्गीय पिता तेरी महिमा को इस जगह पे हम चाहते हैं प्रभु तेरी हजूरी को चाहते हैं इस जगह यीशु मसीह प्रभु जी इस जगह को तेरे नाम में महसूस करते हैं तेरी हजूरी हमारे बीच में आए प्रभु यीशु मसीह तेरी हजूरी को चाहते हैं प्रभु जी तेरी हजूरी के तलबगार हैं तेरी हजूरी के मुश्ताक हैं तेरी हजूरी को खोजते हैं खुदा हालेलुया तेरा नाम इस जगह ऊंचा होता है तेरा नाम आज हमारे बीच में जलाल पाए खुदा यीशु मसीह हालेलुया तेरी महिमा हो तेरी महिमा हो तेरी महिमा हो तेरी महिमा हो तेरी महिमा महिमा हो स्तुति हो स्तुति हो स्तुति हो प्रभु स्तुति हो स्तुति हो स्तुति हो स्तुति हो स्तुति हो तेरी स्तुति हो स्तुति हो स्तुति हो स्तुति हो स्तुति हो स्तुति हो प्रभु तेरा धन्यवाद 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 तेरे लहू की जय तेरे लहू की जय हो तेरे पवित्र लहू की जय हो यीशु मसीह तेरे पवित्र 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 लहू की जय तेरे पवित्र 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 लहू की जय तेरे लहू की हजूरी को इस जगह में खोलता हूँ
यीशु मसीह तेरे लहू के बगैर हम कुछ भी नहीं है, तेरे लहू के बगैर हम किसी काम के नहीं। यीशु मसीह तेरा लहू हमारा बल है, तेरा लहू हमारा छुटकारा है, तेरा लहू हमारा प्रायश्चित है, तेरा लहू हमारी चंगाई है, तेरा लहू हमारा मोक्ष है। यीशु मसीह हालेलुया, तेरा लहू हमारी मुक्ति की चट्टान है। यीशु मसीह तेरे लहू के साए के नीचे हम आते हैं। मैं अपने आप को तेरे लहू के साए के नीचे लाता हूँ, तेरे जलाली खून के साए के नीचे। हालेलुया, तेरा नाम हमारे बीच में ऊंचा हो रहा हूँ। यीशु मसीह तेरे जलाली नाम में इस दुआ को मांगते हैं। आमीन। हालेलुया, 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 हालेलुया। परमेश्वर की वाणी की वाणी गल्ला ते उत्ते असीं मनन करांगे। पढ़िए एक वचन, पढ़िए दूसरा सैमुएल उहदा 6 अध्याय, दूसरा सैमुएल 6 अध्याय दा 11 वचन पढ़िए। दूसरा सैमुएल 6 अध्याय दा 11 वचन। हालेलुया, हालेलुया, यहोवा का संदूक गतवर्षी ओप देश के घर में से 3 महीने रहा और यहोवा ने अब देश और उसके समस्त घराने को आशीष दी। हालेलुया, हालेलुया। पंजाबी जी पढ़ पंजाबी। अते यहोवा दा संदूक अबेद अदोम गिती दे घर विच 3 महीने पिया रहा। अते यहोवा ने अबेद अदोम नू अते उसदे सारे घराने नू बरकत दित्ती। हालेलुया, हालेलुया। परमेश्वर दी हजूरी दा संदूक एक व्यक्ति दे घर च गया, उस व्यक्ति दा नाम की है? अबेद। अबेद अदोम किन्ने दिन उहदे घर दे विच रहा? 90 दिन, 3 महीने। ਉਬੇਦ ਇਦੋਮ ਤੇ ਉਬੇਦ ਇਦੋਮ ਦਾ ਸਾਰਾ ਘਰਾਣਾ ਉਹ ਯਹੋਵਾ ਦੇ ਐਤ ਦੇ ਸੰਦੂਕ ਦੇ ਇਰਦ ਗਿਰਦ ਬੈਠਦੇ ਸਨ ਤੇ ਯਹੋਵਾ ਪਰਮੇਸ਼ੁਰ ਦੀ ਸਤੁਤੀ ਤੇ ਆਰਾਧਨਾ ਕਰਦੇ ਸਨ ਤੇ ਯਹੋਵਾ ਪਰਮੇਸ਼ੁਰ ਨੇ ਉਬੇਦ ਇਦੋਮ ਦੇ ਪੂਰੇ ਘਰਾਣੇ ਨੂੰ ਬਹੁਤ ਬਰਕਤ ਦਿੱਤੀ। ਇਹ ਉਹੀ ਉਹ ਐਤ ਦਾ ਸੰਦੂਕ ਹੈ ਜਿਹਨੂੰ ਜਦੋਂ ਗੱਡੇ ਦੇ ਉੱਤੇ ਰੱਖ ਕੇ ਰਾਜਾ ਦਾਊਦ ਲੈ ਕੇ ਜਾ ਰਿਹਾ ਸੀ ਤੇ ਉਸਦਾ ਨਾਂ ਦੇ ਇੱਕ ਬੰਦੇ ਨੇ ਐਤ ਦੇ ਸੰਦੂਕ ਨੂੰ ਕੀ ਕੀਤਾ? ਛੂਹਿਆ ਸੀ ਇਸ ਤਰ੍ਹਾਂ ਤੇ ਯਹੋਵਾ ਪਰਮੇਸ਼ਰ ਦੀ ਹਜ਼ੂਰੀ ਨੇ ਉਹਨੂੰ ਕੀ ਕੀਤਾ ਸੀ? ਮਾਰ ਦਿੱਤਾ ਸੀ, ਕਿਉਂਕਿ ਉਸਦਾ ਜਿਹੜਾ ਵਿਅਕਤੀ ਸੀ ਉਹਦਾ ਜੀਵਨ ਪਰਮੇਸ਼ਰ ਦੇ ਐਤ ਦੀ ਸੰਦੂਕ ਦੇ ਉੱਤੇ ਸੈਨਾਵਾਂ ਦੇ ਯਹੋਵਾ ਦੀ ਹਜ਼ੂਰੀ ਨੂੰ ਛੂਹਣ ਦੇ ਲਾਇਕ ਨਹੀਂ ਸੀ। ਇਸ ਲਈ ਯਹੋਵਾ ਨੇ ਉਹਨੂੰ ਕੀ ਕੀਤਾ? ਮਾਰ ਦਿੱਤਾ ਤੇ ਦਾਊਦ ਬਹੁਤ ਡਰ ਗਿਆ ਤੇ ਉਹ ਐਤ ਦੇ ਸੰਦੂਕ ਨੂੰ ਲੈ ਕੇ ਨਹੀਂ ਗਿਆ, ਬਲਕਿ ਐਤ ਦਾ ਸੰਦੂਕ ਕਿਹਦੇ ਘਰ ਦੇ ਵਿੱਚ ਰੱਖ ਦਿੱਤਾ ਗਿਆ? ਅਬੇਦ ਅਦੋਮ। ਪਹਿਲਾ ਅਮੀਨਾਦਾਬ ਨਾਂ ਦੇ ਇੱਕ ਯਾਜਕ ਦੇ ਘਰ ਰੱਖਿਆ ਗਿਆ। ਅਮੀਨਾਦਾਬ ਦੇ ਘਰ ਤੋਂ ਕਿਹਦੇ ਘਰ 'ਚ ਚਲਾ ਗਿਆ? ਅਬੇਦ ਅਦੋਮ। ਅਗਰ ਤੁਸੀਂ ਪੜੋਗੇ ਵਚਨ ਨੂੰ, ਅਮੀਨਾਦਾਬ ਨੂੰ ਯਹੋਵਾ ਨੇ ਕੋਈ ਆਸ਼ੀਰਵਾਦ ਨਹੀਂ ਦਿੱਤਾ, ਕਿਉਂਕਿ ਉਹ ਯਾਜਕ ਸੀ ਪਰ ਉਹਦੇ ਉੱਤੇ ਕੋਈ ਵੀ ਬਰਕਤ ਕਿਉਂ ਨਹੀਂ ਆਈ? ਕਿਉਂਕਿ ਉਹਦੇ ਲਈ ਪਰਮੇਸ਼ੁਰ ਦੀ ਹਜ਼ੂਰੀ ਦਾ ਐਤ ਦਾ ਸੰਦੂਕ ਕੋਈ ਵੱਡੀ ਅਹਿਮੀਅਤ ਨਹੀਂ ਸੀ ਰੱਖਦਾ। ਉਹ ਯਹੋਵਾ ਦੀ ਹਜ਼ੂਰੀ ਨੂੰ ਐਵੇਂ ਹੀ ਜਾਣਦਾ ਸੀ, ਇਸ ਲਈ ਯਹੋਵਾ ਨੇ ਉਹਨੂੰ ਆਸ਼ੀਰਵਾਦ। ਹੁਣ ਗੌਰ ਨਾਲ ਸੁਣਿਓ, ਊਜ਼ਾ ਨੂੰ ਮਾਰ ਦਿੱਤਾ ਕਿਉਂਕਿ ਉਹਦੇ ਜੀਵਨ 'ਚ ਪਾਪ ਹੈ। ਅਮੀਨਾ ਦਾ ਯਾਜਕ ਨੂੰ ਆਸ਼ੀਰਵਾਦ ਨਹੀਂ ਮਿਲਿਆ ਕਿਉਂਕਿ ਉਹ ਰੱਬ ਦੀ ਹਜ਼ੂਰੀ ਦੇ ਲਈ ਅੰਦਰੋਂ ਸੰਵੇਦਨਸ਼ੀਲ ਨਹੀਂ ਹੈ। ਕਈ ਵਾਰ ਨਾ ਪਰਮੇਸ਼ੁਰ ਸਾਡੇ ਲਈ ਬਹੁਤ ਸਧਾਰਨ ਬਣ ਜਾਂਦਾ ਹੈ, ਅਸੀਂ ਪਰਮੇਸ਼ੁਰ ਦੀ ਹਜ਼ੂਰੀ ਦਾ ਆਦਰ ਨਹੀਂ ਕਰਦੇ, ਸਤਿਕਾਰ ਨਹੀਂ ਕਰਦੇ, ਪਰਮੇਸ਼ੁਰ ਦੇ ਜਲਾਲ ਦਾ ਸਾਡੇ ਜੀਵਨ 'ਚ ਡਰ ਨਹੀਂ ਹੈ, ਭੈ ਨਹੀਂ ਹੈ, ਤੇ ਪਰਮੇਸ਼ੁਰ ਨੂੰ ਬਹੁਤ ਸਧਾਰਨ ਢੰਗ ਦੇ ਨਾਲ ਅਸੀਂ ਆਪਣੇ ਜੀਵਨ 'ਚ ਲੈਂਦੇ ਹਾਂ। ਇਸ ਲਈ ਪਰਮੇਸ਼ੁਰ ਦਾ ਆਸ਼ੀਰਵਾਦ ਸਾਡੇ 'ਤੇ ਆਉਂਦਾ ਨਹੀਂ ਹੈ। ਪਰ ਉਬੇਦ ਇਦੋਮ ਇਹ ਪਰਮੇਸ਼ੁਰ ਦੀ ਹਜ਼ੂਰੀ ਦੇ ਨਾਲ ਪਿਆਰ ਕਰਦਾ, ਇਹਦਾ ਘਰਾਣਾ ਬਾਈਬਲ 'ਚ ਇੱਕ ਸ਼ਬਦ ਹੈ ਮਕੌਲ, ਮਕੌਲ ਦਾ ਮਤਲਬ ਹੁੰਦਾ ਹੈ ਗੋਲ ਗੋਲ ਘੁੰਮ ਕੇ ਨੱਚਣਾ। ਉਬੇਦ ਇਦੋਮ ਤੇ ਉਬੇਦ ਇਦੋਮ ਦਾ ਸਾਰਾ ਘਰਾਣਾ ਯਹੋਵਾ ਦੀ ਸਤੁਤੀ ਕਰਦੇ ਸਨ, ਆਰਾਧਨਾ ਕਰਦੇ ਸਨ ਤੇ ਯਹੋਵਾ ਦੇ ਐਸ ਦੇ ਸੰਦੂਕ ਦੇ ਇਰਦ ਗਿਰਦ ਕੀ ਕਰਦੇ ਸਨ? ਨੱਚਦੇ ਸਨ ਤੇ ਉਹਦੀ ਹਮਦ ਕਰਦੇ ਸਨ, ਕਿਉਂਕਿ ਸੱਚੇ ਦਿਲ ਦੇ ਨਾਲ ਯਹੋਵਾ ਦੀ ਉਪਾਸਨਾ ਕਰਦੇ ਸਨ। ਇਸ ਲਈ ਯਹੋਵਾ ਨੇ ਬਹੁਤ ਜ਼ਿਆਦਾ ਆਸ਼ੀਰਵਾਦ ਦਿੱਤਾ, ਇੱਥੋਂ ਤੱਕ ਕਿ ਜਦੋਂ ਰਾਜਾ ਦਾਊਦ ਕੀ ਕਰਦਾ ਹੈ, ਰਾਜਾ ਦਾਊਦ ਪਰਮੇਸ਼ੁਰ ਦੇ ਐਤ ਦੇ ਸੰਦੂਕ ਦੇ ਲਈ ਇੱਕ ਇਸ ਤਰ੍ਹਾਂ ਦਾ ਤੰਬੂ ਬਣਾਉਂਦਾ ਹੈ। ਕੀ ਬਣਾਉਂਦਾ ਹੈ? ਤੰਬੂ ਦੇ ਵਿੱਚ ਯਹੋਵਾ ਪਰਮੇਸ਼ੁਰ ਦੀ ਹਜ਼ੂਰੀ ਦੇ ਐਤ ਦੇ ਸੰਦੂਕ ਨੂੰ ਸਥਾਪਿਤ ਕਰਦਾ। ਪੜ੍ਹੋ ਵਚਨ, ਅਸੀਂ ਮੁੜ ਕੇ ਇੱਥੇ ਆਵਾਂਗੇ। ਪਹਿਲਾ ਇਤਿਹਾਸ 15 ਦਾ ਇੱਕ ਜਲਦੀ ਨਾ ਪੜ੍ਹੀਏ, ਪਹਿਲਾ ਇਤਿਹਾਸ 15 ਦਾ, ਪਹਿਲੇ ਇਤਿਹਾਸ ਦੀ ਪੁਸਤਕ ਉਹਦਾ 15 ਅਧਿਆਇ ਉਹਦਾ ਪਹਿਲਾ ਵਚਨ।
पढ़िए जल्दी ना। पहला इतिहास 15 दे आदा पहला बचना। दाऊद ने अपने लिए अपने नगर विच महल माड़ी पवाईया और उसने परमेश्वर दे संदूक लई एक स्थान बनाया और उस दे लई एक तंबू खड़ा कीता। की कीता खड़ा परमेश्वर दे ते संदूक दे लई तंबू खड़ा कीता। एक तंबू खड़ा कीता राजा दाऊद ने। उस तंबू दे विच जदों ओ ऐ दे संदूक नु लैण दे लई आया ते तुहानू पता राजा दाऊद ने की कीता, क्योंकि परमेश्वर दे ऐत दे संदूक तो रब दे हजूर ने उज़ा नु मार दिता सी, क्योंकि उज़ा दे जीवन दे अंदर गुप्त गुप्त पाप सी। की सी? ते ओ मर गया। हुण राजा दाऊद दाऊद पाशाह नू लोकां ने ए खबर दिती भाई अबेद अदोम दे घर नू अते उस दीआं सारीआं वस्तुआं नू परमेश्वर दे संदूक दे कारण यहोवा ने बरकत दिती है। हालेलुया। कादे कारण बरकत दिती है? संदूक दे कारण। परमेश्वर दी हजूरी तुहानू बरकत देगी। जे परमेश्वर दी हजूरी तुहाडे जीवन चो तुहाडे घर च चली जाएगी, फिर तुहाडे जीवन च मुश्किल आणगीआं, अकाल पैणगे, मुसीबतां आणगीआं ते रोग बीमारियां आणगीआं। ਜਿਹੜੀਆਂ ਇਸ ਚੀਜ਼ ਦਾ ਚਿੰਨ ਨੇ ਕਿ ਪਰਮੇਸ਼ਵਰ ਦਾ ਹੱਥ ਤੁਹਾਡੇ ਜੀਵਨ ਤੋਂ ਵੱਖ ਹੋ ਗਿਆ ਤੇ ਪਾਪ ਤੁਹਾਡੇ ਜੀਵਨ 'ਚ ਆ ਗਿਆ। ਲੇਕਿਨ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਆਏਗੀ, ਪਰਮੇਸ਼ਵਰ ਦਾ ਆਸ਼ੀਰਵਾਦ ਆਏਗਾ, ਉਹਦੀ ਬਰਕਤ ਤੁਹਾਡੇ ਜੀਵਨ 'ਤੇ ਆਏਗੀ। ਉਬੇਦ ਦੋਮ ਨੂੰ ਬਰਕਤ ਦਿੱਤੀ, ਬਿਲਕੁਲ ਸਮੇਂ ਨਹੀਂ ਮੈਂ ਤੁਹਾਨੂੰ ਦੱਸਾਂ। ਉਬੇਦ ਦੋਮ ਦੇ ਘਰੋਂ ਜਦੋਂ ਇਹ ਸੰਦੂਕ ਰਾਜਾ ਦਾਊਦ ਲੈ ਕੇ ਗਿਆ, ਉਬੇਦ ਦੋਮ ਨੇ ਰਾਜਾ ਦਾਊਦ ਨੂੰ ਆਖਿਆ ਕਿ ਮੈਂ ਤੇ ਮੇਰਾ ਸਾਰਾ ਘਰਾਣਾ ਅਸੀਂ ਉੱਥੇ ਹੀ ਵਸਾਂਗੇ ਜਾ ਕੇ ਜਿੱਥੇ ਕਿ ਹੋਵਾ ਦੀ ਹਜ਼ੂਰੀ ਦਾ ਇਹ ਸੰਦੂਕ ਵਸਦਾ। ਉਬੇਦ ਇਦੋਮ ਦੇ ਬੇਟੇ, ਉਬੇਦ ਇਦੋਮ ਦੇ ਭਰਾ, ਉਬੇਦ ਇਦੋਮ ਦੇ ਸਾਲੇ, ਉਬੇਦ ਇਦੋਮ ਦੇ ਟੱਬਰ ਦੇ ਸਾਰੇ ਜਿਹੜੇ ਪੁਰਖ, ਉਹਨਾਂ ਦੀ ਗਿਣਤੀ ਸੀ 68, ਉਹ ਸਾਰੇ ਦੇ ਸਾਰੇ ਯਹੋਵਾ ਦੇ ਤੰਬੂ ਦੇ ਵਿੱਚ ਸੇਵਾਦਾਰ ਬਣ ਗਏ। ਕੀ ਬਣ ਗਏ? ਸਾਰੇ ਦੇ ਸਾਰੇ ਯਹੋਵਾ ਦੇ ਤੰਬੂ ਦੇ ਵਿੱਚ ਸੇਵਾ ਕਰਨ ਆਪਣਾ ਪਿੰਡ ਛੱਡ ਕੇ ਚਲੇ ਗਏ ਰਾਜਾ ਦਾਊਦ ਦੀ ਨਗਰੀ। ਉਹਨਾਂ ਨੇ ਰਾਜਾ ਦਾਊਦ ਨੂੰ ਕਿਹਾ, ਅਸੀਂ ਸਾਰੇ ਹੁਣ ਸੈਨਾਵਾਂ ਦੇ ਯਹੋਵਾ ਦੀ ਸੇਵਾ ਹੀ ਕਰਾਂਗੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਹੁਣ ਰਾਜਾ ਦਾਊਦ ਜਦੋਂ ਇਹ ਦੇ ਸੰਦੂਕ ਨੂੰ ਲੈ ਕੇ ਜਾਂਦਾ, ਪੜੋਗੇ ਇਤੋਂ ਅੱਗੇ ਪਹਿਲਾ ਸਾਮੂਅਲ 6:12 ਵਿੱਚ, ਤਦ ਦਾਊਦ ਗਿਆ ਅਤੇ ਪਰਮੇਸ਼ਰ ਦੇ ਸੰਦੂਕ ਨੂੰ ਅਬੇਦ ਅਦੋਮ ਦੇ ਘਰੋਂ ਦਾਊਦ ਦੇ ਸ਼ਹਿਰ ਵਿੱਚ ਨਿਹਾਲ ਹੋ ਕੇ ਚੜਾ ਲਿਆ ਅਤੇ ਅਜਿਹਾ ਹੋਇਆ ਜਾਂ ਯਹੋਵਾ ਦੇ ਸੰਦੂਕ ਦੇ ਚੁੱਕਣ ਵਾਲੇ 6 ਕਰਮਾਂ ਤੁਰੇ। ਕਿੰਨੇ ਕਦਮ ਤੁਰਦੇ ਸਨ? 6। ਹੁਣ ਰਾਜਾ ਦਾ ਕਿਸ ਤਰ੍ਹਾਂ ਲਿਜਾ ਰਿਹਾ ਯਹੋਵਾ ਦੇ ਇਹਦੇ ਸੰਦੂਕ ਨੂੰ? ਜਦੋਂ ਪਹਿਲਾਂ ਲੈ ਕੇ ਜਾ ਰਿਹਾ ਸੀ ਗੱਡੇ ਦੇ ਉੱਤੇ, ਤੇ ਉਜਾ ਨਾ ਦਾ ਬੰਦਾ ਨੂੰ ਛੂੰਦਾ ਤੇ ਕੀ ਹੁੰਦਾ ਹੈ? ਉਸੇ ਵੇਲੇ ਯਹੋਵਾ ਨੂੰ ਮਾਰ ਦਿੰਦਾ। ਹੁਣ ਰਾਜਾ ਦਾਊਦ ਲੇਵੀਆਂ ਦੇ ਕੰਧੇ ਤੇ, ਯਾਜਕਾਂ ਦੇ ਮੋਢੇ ਦੇ ਉੱਤੇ ਇਹ ਸੰਦੂਕ ਲੈ ਕੇ ਜਾ ਰਿਹਾ। ਪਰਮੇਸ਼ਵਰ ਦੇ ਯਾਜਕ ਵੀ ਬਹੁਤ ਸਾਰੇ, ਲੇਵੀ ਨੇ, ਪੁਰੋਹਿਤ ਨੇ, ਯਾਜਕ ਨੇ, ਉਹਨਾਂ ਦੇ ਮੋਢੇ ਦੇ ਉੱਤੇ ਇਹ ਸੰਦੂਕ ਹੈ ਤੇ ਅੱਗੇ ਅੱਗੇ ਲੇਵੀ ਤੁਰੀਆਂ ਫੂਕਦੇ ਜਾ ਰਹੇ ਨੇ, ਚਾਂਦੀ ਦੀ ਤੁਰੀਆਂ ਤੇ ਸ਼ੋਫਾਰ ਜਿਹੜੇ ਜਾਨਵਰ ਦੇ ਸਿੰਘ ਦੇ ਬਣੇ ਹੁੰਦੇ ਨੇ ਉਹਨਾਂ ਨੂੰ ਬਲਾਸਟ ਕਰਦੇ ਜਾਂਦੇ ਵਜਾਉਂਦੇ ਜਾ ਰਹੇ ਆ, ਤੇ ਅੱਗੇ ਅੱਗੇ ਸਾਜ ਵਜਾਉਣ ਵਾਲੇ ਸਾਜ ਵਜਾ ਰਹੇ ਆ, ਤੇ ਨੱਚ ਰਿਹਾ ਰਾਜਾ ਦਾਊਦ ਪਰਮੇਸ਼ਵਰ ਦੇ ਇਹ ਸੰਦੂਕ ਦੀ ਹਜ਼ੂਰੀ 'ਚ। ਤੇ ਨਾਲ ਨਾਲ ਕੀ ਜਾ ਰਿਹਾ ਹੈ? ਡੰਗਰਾਂ ਦਾ ਇੱਕ ਬਹੁਤ ਵੱਡਾ ਕਾਫਲਾ ਜਾ ਰਿਹਾ ਹੈ। ਰਾਜਾ ਦਾਊਦ ਉਬੇਦ ਦੋਮ ਦੇ ਘਰੋਂ ਦਾਊਦ ਦੀ ਨਗਰੀ ਸਿਓਨ ਪਰਬਤ ਦੇ ਉੱਤੇ ਇਹ ਸੰਦੂਕ ਨੂੰ ਲੈ ਕੇ ਜਾ ਰਿਹਾ ਹੈ। ਹੁਣ ਕਿਸ ਤਰ੍ਹਾਂ ਲੈ ਕੇ ਜਾ ਰਿਹਾ ਹੈ? ਇਹ ਕਾਫਲਾ 6 ਕਦਮ ਚੱਲਦਾ ਹੈ। ਕਿੰਨੇ ਕਦਮ ਚੱਲਦਾ ਹੈ? 6 ਕਦਮ। ਜਦੋਂ 6 ਕਦਮ ਪੂਰੇ ਹੁੰਦੇ ਨੇ ਉੱਥੇ ਉਹ ਜਗਵੇਦੀ ਬਣਾਉਂਦੇ ਨੇ ਤੇ ਕੀ ਕਰਦੇ ਨੇ? ਪੜ੍ਹੋ ਕੀ ਲਿਖਿਆ ਹੈ, 12 ਵਚਨ। ਕਰਮਾ ਤੁਰੇ ਤਾਂ ਉਹਨੇ ਬਲਦ ਅਤੇ ਮੋਟੇ ਪਸ਼ੂ ਭੇਟ ਕਰਕੇ ਚੜਾਇਆ। ਉਹ ਕੀ ਕਰਦਾ ਰਾਜਾ ਦਾ? 6 ਕਦਮ ਤੁਰਦੇ ਨੇ ਤੇ ਇੱਕ ਬੈਲ ਯਹੋਵਾ ਦੇ ਮੂਹਰੇ ਕੁਰਬਾਨ ਕਰਦੇ ਆ ਤੇ ਇੱਕ ਮੋਟਾ ਪਸ਼ੂ ਕੁਰਬਾਨ ਕਰਦੇ ਆ। ਹਾਲੇਲੂਇਆ। 6 ਕਦਮ ਜਿਹੜਾ ਰਾਹ ਹੈ ਸਾਰੇ ਦਾ ਸਾਰਾ ਲਹੂ ਦੇ ਨਾਲ ਲਿਪ ਦਿੰਦੇ ਆ। ਰਾਜਾ ਦਾਊਦ ਨੂੰ ਪਤਾ ਹੈ ਕਿ ਲਹੂ ਬਹਾਏ ਬਗੈਰ ਪਾਪਾਂ ਦੀ ਮਾਫੀ ਨਹੀਂ ਆ, ਨਹੀਂ ਹੈ। ਹਾਲੇਲੂਇਆ, ਹਾਲੇਲੂਇਆ। ਮਨੁੱਖ ਦੇ ਪਾਪਾਂ ਦਾ ਪ੍ਰਾਸ਼ਚਿਤ ਲਹੂ, ਕਿਉਂਕਿ ਸਰੀਰ ਦਾ ਜੀਵਨ ਲਹੂ ਦੇ ਅੰਦਰ ਵਾਸ ਕਰਦਾ ਹੈ। ਇਸ ਲਈ ਰਾਜਾ ਦਾਊਦ ਕੀ ਕਰ ਰਿਹਾ ਹੈ? ਸਾਰੇ ਪਿੱਛੇ ਇੱਧਰ ਚੱਲਿਆ ਜਾ ਰਿਹਾ ਕਾਫਲਾ, 6 ਕਦਮ ਚੱਲਦੇ ਨੇ, ਜਾਨਵਰਾਂ ਦੀ ਕੁਰਬਾਨੀ ਕਰਕੇ ਜਗਵੇਦੀ ਤੇ ਯਹੋਵਾ ਦੇ ਮੂਹਰੇ ਰੱਖਦੇ ਨੇ ਤੇ ਸਾਰੇ ਰਾਹ ਨੂੰ ਲਹੂ ਦੇ ਨਾਲ ਰੰਗਦੇ ਜਾ ਰਹੇ ਨੇ। ਹਾਲੇ
हालेलुया। 6 कदम के बाद कुर्बानी है, हर 6 कदम के बाद कुर्बानी है, हर 6 कदम के बाद कुर्बानी है। याजक ब्लास्ट करते ने तुरियां लावी, पुरोहित एक संदूक को चुके ने ते प्रजा यहोवा दी गीत गांदी है, यहोवा दे लई साची साज बजांदे ने ते यहोवा दे मूरे कुर्बानियां दित्तियां जा रही हैं। हर 6 कदम दे उत्ते कुर्बानी दित्ती जा रही है ताकि यहोवा दा क्रोध ना भड़के, यहोवा दा कोप ना भड़के। ते वो सारे पथ नु उन्हां ने राह नु लहू दे नाल रंग दित्ता है। 30 मील दी वाट है, किन्नी वाट है? 30 मील, 45 किलोमीटर दी वाट है लगभग। सारी वाट उन्हां ने कादे नाल रंग दित्ती है? लहू दे नाल रंग दित्ती है। हालेलुया, कादे नाल? लहू दे नाल रंग दित्ती। हालेलुया। ते ऐ दा संदूक किथे जा रहा है? दाऊद की नगरी जा रहे हैं, राजा दाऊद की नगरी। ते राजा दाऊद खुद उदे अगे नचता जा रहा है, ते पीछे की छड़ दे जा रहे ने लहू दा राह। तुहानू पता है जिहड़ा राह यीशु मसीह ने तैयार किया है साडे दे पिता कोल जाण दा, उहनू बाइबल च लिखिया है इब्रानी दी पत्री च, एक नवा ते जिंदा राह साडे लई तैयार किया गया है। किदां दा राह है? नवा है ते जिंदा है। वह धर्म का राह नहीं है, वह ईसाई मजहब का राह नहीं है, वह धर्म परिवर्तन करने वाला राह नहीं है। वह राह यीशु के लहू दे नाल रंगिया गया है। उस पथ के उत्ते तुसीं तुरना है, अपने बनाए राह ते नहीं तुरना। तुहाडा बनाया कोई राह कोई पंथ यहोवा तक नहीं पहुंच सकता। मनुख दे सारे धर्म दे काम गले सड़े चिथड़िया दे नाई ने। परमेश्वर दे वचन च लिखिया एक भी धर्मी नहीं है, वेखो एक भी नहीं, सब परमेश्वर दे प्रताप तो वांझे रह गए ने, सब भेटा दे नाई तितर बितर हो गए ने, हर एक ने अपना अपना राह लिया है। पर यहोवा ने संसार दी बदी, संसार दी हरामकारी, संसार दे पाप दे लानता अपने लेले दे उत्ते लद दित्तियां ने। हालेलुया। परमेश्वर का लीला यीशु मसीह अपने लहू दे नाल राह तैयार करता है जिदे वसीले असीं पिता तक पहुंच सकते हैं। हालेलुया। यह राह है प्रभु यीशु मसीह दे लहू दे नाल रंगिया गया राह। हालेलुया, हालेलुया। जिस तरह यह पथ कादे नाल रंगिया है? लहू दे नाल रंगिया है, ते लहू दे राह दे उत्ते रब दी हजूरी जा रही है। रब दी हजूरी हमेशा लहू दे उत्ते ठहरदी है। जिथे यीशु मसीह दा लहू होएगा उत्थे परमेश्वर दा जलाल आएगा, जिथे लहू नहीं उत्थे परमेश्वर दी हजूरी नहीं। ते तुहानू पता है लहू किथे नहीं है? जिथे पाप है उत्थे लहू नहीं है। हालेलुया। जिहड़ी साडे आले दुआले लहू दी कंध हुंदी है उह टुटदी किस तरह है? उह साडे पाप दी वजह नाल टुट जांदी है, गुप्त गुनाहां दे कारण, बदकारियां हरामकारियां लुचपुणे दे नाल उह लहू दी कंध तुसीं तोड़ दिंदे हो। ਜਦੋਂ ਲਹੂ ਦੀ ਕੰਧ ਲਹੂ ਦੀ ਵਾਚਾ ਤੁਹਾਡੇ ਆਲੇ ਦੁਆਲੇ ਟੁੱਟਦੀ ਹੈ, ਫਿਰ ਸ਼ੈਤਾਨ ਹੜ ਦੀ ਤਰ੍ਹਾਂ ਆਉਂਦਾ ਤੁਹਾਡੇ ਜੀਵਨ 'ਚ, ਰੋਗ ਲੈ ਕੇ, ਲਾਂਤਾ ਲੈ ਕੇ, ਬਿਮਾਰੀਆਂ ਲੈ ਕੇ, ਗੁਰਬਤ ਲੈ ਕੇ, ਗਰੀਬੀ ਲੈ ਕੇ, ਤੰਗੀ ਲੈ ਕੇ, ਪਰੇਸ਼ਾਨੀ ਲੈ ਕੇ। ਉਹ ਇਸ ਲਈ ਪਰਮੇਸ਼ਰ ਆਣ ਦਿੰਦਾ ਹੈ ਕਿਉਂਕਿ ਪਰਮੇਸ਼ਰ ਚਾਹੁੰਦਾ ਤੁਸੀਂ ਉਹਦੇ ਵੱਲ ਪਲਟੋ, ਉਹਦੇ ਵੱਲ ਮੁੜੋ। ਪਰ ਤੁਸੀਂ ਫਿਰ ਵੀ ਉਹਦੇ ਵੱਲ ਮੁੜਦੇ ਨਹੀਂ, ਤੁਸੀਂ ਡਾਕਟਰਾਂ ਦੇ ਕੋਲ ਚਲੇ ਜਾਂਦੇ ਹੋ, ਤੁਸੀਂ ਲੋਕਾਂ ਕੋਲੋਂ ਕਰਜ਼ਾ ਲੈਣ ਦੇ ਲਈ ਮਿੰਨਤ ਕਰਨ ਲੱਗ ਪੈਂਦੇ ਹੋ, ਤੁਸੀਂ ਆਪਣੇ ਜੁਗਾੜ ਲਾ ਕੇ ਆਪਣੀ ਮੁਸੀਬਤਾਂ ਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹੋ। ਤੁਹਾਡੀ ਸਮੱਸਿਆਵਾਂ ਕੀ ਹੁੰਦੀਆਂ ਜਾਂਦੀਆਂ ਨੇ? ਵੱਧਦੀਆਂ ਹੀ ਜਾਂਦੀਆਂ ਨੇ। ਹਾਲੇਲੂਇਆ। ਉਹ ਇਸ ਲਈ ਆਉਂਦੀਆਂ ਨੇ ਕਿ ਤੁਸੀਂ ਯਹੋਵਾ ਦੇ ਵੱਲ ਮੁੜੋ, ਪਰਮੇਸ਼ਵਰ ਦੇ ਵੱਲ ਮੁੜੋ। ਸੋ ਰਾਜਾ ਦਾਊਦ ਇਹ ਤੰਬੂ ਲਗਾਉਂਦਾ ਹੈ ਤੇ ਤੰਬੂ ਦੇ ਵਿੱਚ ਪਰਮੇਸ਼ਵਰ ਦੇ ਐਦ ਦੇ ਸੰਦੂਕ ਨੂੰ ਰੱਖ ਦਿੰਦਾ ਹੈ। ਹਾਲੇਲੂਇਆ। ਤੇ ਕੀ ਲਿਖਿਆ ਵਚਨ ਦੇ ਅੰਦਰ? ਪਰਮੇਸ਼ਵਰ ਦੇ ਕਲਾਮ ਦੇ ਵਿੱਚ ਲਿਖਿਆ ਹੈ ਕਿ ਇਹ ਜਿਹੜਾ ਦਾਊਦ ਦਾ ਤੰਬੂ ਹੈ, ਦਾਊਦ ਦਾ ਖੈਮਾ ਹੈ, ਇਹਦੇ ਵਿੱਚ ਯਾਜਕ ਨੇ। ਪਹਿਲਾਂ ਇੱਕ ਵਚਨ ਪੜ੍ਹੋ, ਪਹਿਲਾਂ ਇਤਿਹਾਸ 15 ਅਧਿਆਇ ਉਹਦੇ 4 ਵਚਨ ਤੋਂ ਪੜ੍ਹੋ ਜਲਦੀ। ਪੜ੍ਹੀਏ ਪਹਿਲਾਂ ਇਤਿਹਾਸ 15 ਦੇ 4 ਵਚਨ। ਅਤੇ ਦਾਊਦ ਨੇ ਹਨੂਨ ਦੇ ਵੰਸ਼ ਨੂੰ ਅਤੇ ਲੇਵੀਆਂ ਨੂੰ ਇਕੱਠਾ ਕੀਤਾ, ਕਹਾਤੀਆਂ ਵਿੱਚ ਸਰਦਾਰ ਉਰੀਏਲ ਤੇ ਉਹਦੇ ਭਰਾ 120, ਮਰਾਰੀਆਂ ਵਿੱਚ ਸਰਦਾਰ ਅਯਾਇਆ ਤੇ ਉਹਦੇ ਭਰਾ 220, ਗੋਰਸ਼ੋਮੀਆਂ ਵਿੱਚੋਂ ਸਰਦਾਰ ਯੋਇਲ ਤੇ ਉਹਦੇ ਭਰਾ 130, ਅਲੀਸਾਫ ਦੇ ਪੁੱਤਰਾਂ ਵਿੱਚੋਂ ਸਰਦਾਰ ਅਮਯਾ ਤੇ ਉਹਦੇ ਭਰਾ 200, ਹਬਰੋਨ ਦੇ ਪੁੱਤਰਾਂ ਵਿੱਚੋਂ ਸਰਦਾਰ ਅਲੀਏਲ ਤੇ ਉਹਦੇ ਭਰਾ 80, ਉਜੀਏਲ ਦੇ
उत्तरा विच सरदार अमीनादाब ते ओदे भरा 112 अते दाऊद ने सदोक ते अभियात जाजक नूं उलीएल अशाया ते ओएल शमाया ते अलीएल ते अमीनादाब लेवियां नूं सद्या। हालेलुया। किन्ने बंदे ने टोटल? पहला इतिहास 15 अध्याय दे 4 तों 10 वचन च पढ़ोगे, सारे दी गिनती करोगे, इह 862 लेवी ने। इन्हां दा काम है यहोवा दे होरे संगीत बजाना। की करदे ने? 862 बंदे सिर्फ संगीत बजांदे ने। हालेलुया। ते इह किस तरह संगीत बजांदे ने? 24 घंटे तंबू दे अंदर इबादत होंदी सी। किन्ने घंटे? 24 घंटे। हालेलुया। हारून दे दो बेटे बचे। हारून दे दो बेटियां दे विचों इक दे 8 बेटे सन, इक दे 16 बेटे सन। 8 ते 16 24। 24 नूं राजा दाऊद ने मुकरर कीता। 24 दे दल बन्ने गए। 24 याजक जिहड़े ने यहोवा दे तंबू दे विच 24 घंटे आराधना करदे ने। हालेलुया। इक इक दी ड्यूटी लगदी है। हालेलुया। सबत को सबत तक एक एक याजक की ड्यूटी लगती है कि वो दल बन के यहोवा दे तंबू दे विच यहोवा दी स्तुति आराधना करते ने, यहोवा दी महिमा करते ने। जिहड़ा मनोरा है जिहदे 7 चिराग जलते ने, सुबह भी तेल बदलते ने, शाम नूं भी तेल बदलते ने। जिहड़ा सोने दा धूपदान है उहदे विच सुबह भी कुरबानी चढ़ाते ने ते शाम नूं भी कुरबानी चढ़ाते ने। तंबू दे बाहर जिहड़ी तांबे दी पित्तल दी जगवेदी है उहदे उत्ते सुबह भी कलेला कुरबान कीता जांदा ते सांझ नूं भी कलेला कुरबान कीता जांदा। हालेलुया। साल दे विच इक बार यौम किपुर दे दिन महायाजक बकरे दी कुरबानी लै के ते बैल दी कुरबानी अपने लई लै के ते उहनां दा लहू लै के अत पवित्र स्थान च जांदा सी पुराने ने दाऊद दे तंबू तों पहला। लेकिन हुण सारा काम कितना कीता जा रहा है, कोई पर्दा नहीं है विच। ऐ दा संदूक हर बंदे दी पहुंच तक है। हालेलुया। ते इजरायली लोग यहोवा दे ऐ दे संदूक दे मोहरे स्तुति करदे ने, आराधना करदे ने ते यहोवा दी परस्तिश करदे ने। हालेलुया। पढ़ो एक वचन, पहला सैमुअल 6 दे 21 वचन तों। पहला सैमुअल 6 दे 21 तों। पहला सैमुअल 6 दा 21। तद ओना ने किरियात यरीम दे लोकां वल हलकारे कल्ले अते आख्या, फलस्ती यहोवा दे संदूक नूं मोड़ लिआए हन, सो तुसी आओ अते अपनी वल लै जाओ। अगे पढ़ो, खत्म हो गया। केड़ा वचन पढ़िया? 6 दा 21। फर्स्ट सैमुअल 6 दा 21। 6 दा 21 पढ़िया। हुण तुसी पढ़ो पहला इतिहास 16:4 वचन। पहला इतिहास 16:4। पहला इतिहास 16:4 वचन। उस पहले वचन तो पढ़ दो। सो ओ परमेश्वर दे संदूक नु चुक लिया है और उस नु उस तंबू विच जेड़ा दाऊद ने उस दे लई खड़ा कीता सी रख दिता, अते होम दिया बलियां और सुख सांद दिया भेटां परमेश्वर दे अगे चढ़ाईयां। और जद दाऊद होम दिया बलियां और सुख सांद दिया भेटां नु चढ़ा चुका ता उसने यहोवा दा नाम लेके उन्हां नु आशीष दित्ती अते उसने सारे इजराइली लोकां नु की पुरश की स्त्री हरेक नु एक एक नान अते एक एक टिक्की टुकड़ा मांस दा अते एक एक पिन्नी दाग दी वंड दित्ती। उसने लेवियां विचों कईयां नु थापिया जो यहोवा दे संदूक दे अगे सेवा करन। हालेलुया। और यहोवा इजराइल दे परमेश्वर दी वार्ता और धन्नवाद और उसकी उस्तत कर अर्थात असाफ मुखिया अते दूजे यकरिया यरियेल ते समीरामोत ते यरियेल ते अमितिया ते अलियाब ते बनिया ते अबेद अदोम ते यरियेल नू सितार ते बरबदान दे नाल अते असाफ शैने नाल बजाउंदा सी। हालेलुया। की ये कौन इत्थे आ गया? अबेद अदोम भी इत्थे आ गया। अपना घर छड्ड के अबेद अदोम दे 68 घर दे जी यहोवा दे हैकल दे विच साज बजांदे ने, यहोवा दे गेट ते गेट कीपर लगे ने ते यहोवा दे पवित्र भांडिया नूं
ਚੁੱਕਦੇ ਨੇ ਠੱਲਦੇ ਨੇ ਸੇਵਾ ਕਰਦੇ ਨੇ ਸਾਰੇ ਦੇ ਸਾਰੇ ਕਿੱਥੇ ਆ ਗਏ ਨੇ ਯਹੋਵਾ ਦੀ ਤੰਬੂ ਦੇ ਵਿੱਚ ਮੂਸਾ ਦੇ ਜਿਹੜਾ ਤੰਬੂ ਬਣਾਇਆ ਦਾਊਦ ਨੇ ਉਹ ਖੈਮਾ ਦੇ ਅੰਦਰ ਯਹੋਵਾ ਦੀ ਸਤੁਤੀ ਕਰਦੇ ਨੇ ਤੇ ਇਹਦਾ 16 ਦਾ ਕਿੰਨਾ ਵਜੇ ਪੜਿਆ ਜੀ 4 ਤੋਂ 1 ਤੋਂ ਲੈ ਕੇ 6 ਤੱਕ ਰੱਬ ਦੇ ਹਾਂਜੀ ਅੱਗੇ ਪੜ੍ਹੋ ਉਸ ਦਿਨ ਦਾਊਦ ਨੇ ਅਸਾਫ ਤੇ ਉਹਦੇ ਭਰਾਵਾਂ ਦੇ ਹੱਥ ਵਿੱਚ ਇਹ ਯਹੋਵਾ ਲਈ ਧੰਨਵਾਦ ਦਾ ਗੀਤ ਪਹਿਲੇ ਸੌਂਪ ਦਿੱਤਾ ਯਹੋਵਾ ਦਾ ਧੰਨਵਾਦ ਕਰੋ ਉਹਦਾ ਨਾਮ ਲੈ ਕੇ ਪੁਕਾਰੋ ਉਮਤਾ ਵਿੱਚ ਉਹਦੇ ਕਾਰਜਾਂ ਨੂੰ ਪ੍ਰਗਟ ਕਰੋ ਉਹਨੂੰ ਗਾਓ ਉਸ ਲਈ ਭਜਨ ਗਾਓ ਉਹਦੀਆਂ ਸਾਰੀਆਂ ਅਚਰਜ ਕੰਮਾਂ ਉੱਤੇ ਧਿਆਨ ਕਰੋ ਉਹਦੇ ਪਵਿੱਤਰ ਨਾਮ ਉੱਤੇ ਫਕਰ ਕਰੋ ਯਹੋਵਾ ਦੇ ਤਾਲਬਾ ਦੇ ਮਨ ਆਨੰਦ ਹੋਣ ਯਹੋਵਾ ਤੇ ਉਸ ਦੀ ਸਾਮਰਥਾ ਦੀ ਭਾਲ ਕਰੋ ਸਦਾ ਉਹਦੇ ਦਰਸ਼ਨ ਨੂੰ ਲੋਚੋ ਉਹਦੇ ਅਚਰਜ ਕੰਮਾਂ ਨੂੰ ਜਿਹੜੇ ਉਸ ਨੇ ਕੀਤੇ ਹਨ ਚੇਤੇ ਰੱਖੋ ਉਹਦੇ ਅਚੰਭਿਆਂ ਨੂੰ ਅਤੇ ਉਹਦੇ ਮੂੰਹ ਦੇ ਨਿਆਵਾਂ ਨੂੰ ਵੀ ਹੇ ਉਸ ਦੇ ਦਾਸੋ ਇਸਰਾਇਲ ਦੇ ਵੰਸ਼ ਹੇ ਯਾਕੂਬ ਦੀ ਸੰਤਾਨ ਜਿਹੜੇ ਉਹਦੇ ਚੁਣੇ ਹੋਏ ਹੋ ਉਹ ਯਹੋਵਾ ਸਾਡੇ ਪਰਮੇਸ਼ਰ ਹੈ ਸਾਰੇ ਜਗਤ ਵੇਦ ਉਹਦਾ ਉਹਦੇ ਨਿਓ ਹਨ ਉਹਦਾ ਨੇਮ ਸਦਾ ਤਿੱਕ ਚੇਤੇ ਰੱਖੋ ਉਸ ਵਚਨ ਨੂੰ ਜਿਹਦਾ ਉਹ ਹਜ਼ਾਰਾਂ ਪੀੜ੍ਹੀਆਂ ਲਈ ਹੁਕਮ ਕੀਤਾ ਜਿਹੜਾ ਉਹਨੇ ਅਬਰਾਹਮ ਨਾਲ ਬੰਨਿਆ ਅਤੇ ਇਜ਼ਹਾਕ ਨਾਲ ਉਹਦੀ ਸਹੁੰ ਖਾਧੀ ਅਤੇ ਉਹਨੂੰ ਯਾਕੂਬ ਲਈ ਵਿਧੀ ਕਰਕੇ ਅਤੇ ਇਜ਼ਰਾਇਲ ਲਈ ਅਨੰਤ ਨੇਮ ਕਰਕੇ ਪੱਕਾ ਕੀਤਾ ਅਤੇ ਆਖਿਆ ਮੈਂ ਕਨਾਨ ਦੇਸ਼ ਤੈਨੂੰ ਦਿਆਂਗਾ ਉਹ ਤੁਹਾਡੀ ਮਿਲਕ ਦਾ ਹਿੱਸਾ ਹੈ ਜਾਂ ਤੁਸੀਂ ਗਿਣਤੀ ਵਿੱਚ ਥੋੜੇ ਸਗੋਂ ਬਹੁਤ ਹੀ ਥੋੜੇ ਅਤੇ ਉਹਦੇ ਵਿੱਚ ਪਰਦੇਸੀ ਸੋ ਅਤੇ ਉਸ ਕੌਮ ਤੋਂ ਕੌਮ ਵਿੱਚ ਤੇ ਇੱਕ ਰਾਜ ਤੋਂ ਦੂਜੀਆਂ ਉਮਤਾ ਵਿੱਚ ਫਿਰਦੇ ਰਹੇ ਉਸਨੇ ਕਿਸੇ ਨੂੰ ਉਹਨਾਂ ਉੱਤੇ ਧੱਕਾ ਨਾ ਕਰਨ ਦਿੱਤਾ ਸਗੋਂ ਉਹਨਾਂ ਦੇ ਕਾਰਨ ਰਾਜਿਆਂ ਨੂੰ ਝਿੜਕਿਆ ਕਿ ਮੇਰੇ ਮਸਾਂ ਕੀਤੇ ਹੋਇਆਂ ਨੂੰ ਨਾ ਛੋੜੋ ਤੇ ਮੇਰੇ ਨਬੀਆਂ ਦੀ ਹਾਂ ਨਾ ਕਰੋ ਹੇ ਸਾਰੀ ਸ੍ਰਿਸ਼ਟੀ ਯਹੋਵਾ ਲਈ ਗਾਓ ਉਸ ਦੀ ਮੁਕਤੀ ਦਾ ਦਿਨੋ ਦਿਨ ਪ੍ਰਚਾਰ ਕਰੋ ਹਾਲੇਲੂਇਆ ਹਾਲੇਲੂਇਆ ਯਹੋਵਾ ਦੇ ਦਾਸ ਦਾਊਦ ਦੇ ਤੰਬੂ 'ਚ ਕੀ ਕਰਦੇ ਨੇ ਸਾਜ਼ ਵਜਾਉਂਦੇ ਨੇ ਤੇ ਯਹੋਵਾ ਦੇ ਲਈ ਗੀਤ ਗਾਉਂਦੇ ਨੇ ਇਹ ਜਿਹੜੇ ਜ਼ਬੂਰਾਂ ਦੀ ਪੋਥੀ ਦੇ ਅੰਦਰ 150 ਜ਼ਬੂਰ ਨੇ ਇਹਨਾਂ ਵਿੱਚੋਂ ਬਹੁਤੇ ਜ਼ਬੂਰ ਉਸ ਵੇਲੇ ਲਿਖੇ ਗਏ ਨੇ ਜਿਸ ਵੇਲੇ ਉਹ ਜਿਹੜੇ ਇੱਥੇ ਬਚਨ ਨੂੰ ਜਦੋਂ ਤੁਸੀਂ ਪੜ੍ਹੋਗੇ ਅਸਾਫ ਦੇ ਬੇਟੇ ਹੋਰਾਂ ਦੇ ਵੰਸ਼ਜ ਇਹ ਲਿਖਾਰੀ ਵੀ ਸਨ ਇਹ ਕੁਝ ਲੋਕ ਬੈਠ ਕੇ ਸਾਜ ਵਜਾ ਕੇ ਯਹੋਵਾ ਦੀ ਗਾਉਂਦੇ ਸਨ ਤੇ ਯਹੋਵਾ ਦਾ ਨਬੂਵਤ ਦਾ ਰੂਹ ਉਹਨਾਂ ਦੇ ਉੱਤੇ ਉਤਰਦਾ ਸੀ ਤੇ ਉਹ ਆਤਮਾ ਵਿੱਚ ਭਜਨ ਗਾਉਂਦੇ ਸਨ ਤੇ ਲਿਖਣ ਵਾਲੇ ਉਹਨਾਂ ਨੂੰ ਕੀ ਕਰਦੇ ਸਨ ਲਿਖਦੇ ਸਨ ਦਾਊਦ ਦੇ ਖੈਮਾ ਦੇ ਅੰਦਰ ਹਰ ਚੀਜ਼ ਦੀ ਰਿਕਾਰਡਿੰਗ ਕੀਤੀ ਜਾਂਦੀ ਸੀ ਜਿਸ ਤਰ੍ਹਾਂ ਅੱਜ ਸੀਸੀਟੀਵੀ ਕੈਮਰਾ ਲੱਗੇ ਹੁੰਦੇ ਆ ਇਸ ਤਰ੍ਹਾਂ ਸਕ੍ਰਾਈਬ ਹੁੰਦੇ ਸਨ ਲਿਖਾਰੀ ਜਿਹੜੇ ਉਹਨਾਂ ਜ਼ਬੂਰਾਂ ਨੂੰ ਗੀਤਾਂ ਨੂੰ ਕੀ ਕਰਦੇ ਸਨ ਲਿਖਦੇ ਸਨ ਤੇ ਆਤਮਾ ਦੇ ਵਿੱਚ ਭਜਨ ਆਤਮਾ 'ਚ ਪ੍ਰਸਤਿਸ਼ ਆਤਮਾ 'ਚ ਆਰਾਧਨਾ 24 ਘੰਟੇ ਦਾਊਦ ਦੇ ਤੰਬੂ ਦੇ ਵਿੱਚ ਚੱਲਦੀ ਸੀ ਕਿੱਥੇ ਚੱਲਦੀ ਸੀ ਸਭ ਤੋਂ ਪਹਿਲਾਂ ਮੂਸਾ ਦਾ ਤੰਬੂ ਸੀ ਕਿਹਦਾ ਤੰਬੂ ਸੀ ਮੂਸਾ ਦੇ ਤੰਬੂ ਦੇ ਬਾਅਦ ਗਿਬੀਅਨ ਨਾਂ ਦੀ ਜਗ੍ਹਾ ਤੇ ਤੰਬੂ ਖੜਾ ਕੀਤਾ ਗਿਆ ਉਹਦੇ ਬਾਅਦ ਸ਼ਿਲੋਹ ਦੇ ਵਿੱਚ ਇੱਕ ਹੈਕਲ ਬਣਾਈ ਗਈ ਸ਼ਿਲੋਹ ਦੀ ਹੈਕਲ ਦੇ ਬਾਅਦ ਸੁਲੇਮਾਨ ਨੇ ਹੈਕਲ ਬਣਾਈ ਸੁਲੇਮਾਨ ਦੀ ਹੈਕਲ ਜਦੋਂ ਤੋੜਤੀ ਨਬੂਕਦਨਸਰ ਨੇ ਉਹਦੇ ਬਾਅਦ ਉਹਨੂੰ ਦੁਬਾਰਾ ਹੈਰੋਦੇਸ ਨੇ ਬਣਾਇਆ ਉਸ ਹੈਕਲ ਨੇ ਲੇਕਿਨ ਯਹੋਵਾ ਪਰਮੇਸ਼ਵਰ ਕੀ ਕਹਿੰਦਾ ਹੈ ਇੱਕ ਵਚਨ ਪੜ੍ਹੋ ਜਲਦੀ ਨਾਲ ਰਸੂਲਾਂ ਦੇ ਕਰਤੱਵ 15 ਦੇ ਆਇਆ 15 ਵਚਨ ਰਸੂਲਾਂ ਦੇ ਕਰਤੱਵ 15 ਦਾ 15 ਪੜ੍ਹੀਏ ਰਸੂਲਾਂ ਦੇ ਕਰਤੱਵ 15 ਦਾ 15 ਅਤੇ ਨਬੀਆਂ ਦੇ ਬਚਨ ਨਾਲ ਮਿਲਦੇ ਹਨ ਜਿਵੇਂ ਲਿਖਿਆ ਹੈ ਇਹਦੇ ਪਿੱਛੋਂ ਮੈਂ ਮੁੜ ਆਵਾਂਗਾ ਅਤੇ ਦਾਊਦ ਦੇ ਟਿਕੇ ਹੋਏ ਡੇਰੇ ਨੂੰ ਬਣਾਵਾਂਗਾ ਦੇਖੋ ਕੀ ਕਹਿੰਦਾ ਪ੍ਰਭੂ ਇਹਨਾਂ ਅੰਤ ਦੇ ਦਿਨਾਂ ਦੇ ਵਿੱਚ ਇਹ ਜਿਹੜੇ ਦਿਨਾਂ 'ਚ ਅਸੀਂ ਜੀ ਰਹੇ ਹਾਂ ਪ੍ਰਭੂ ਕਹਿੰਦਾ ਮੈਂ ਮੁੜ ਕੇ ਆਵਾਂਗਾ ਹਾਲੇਲੂਇਆ ਤੇ ਮੈਂ ਕੀ ਕਰਾਂਗਾ ਪ੍ਰਭੂ ਇਹ ਨਹੀਂ ਕਹਿੰਦਾ ਮੈਂ ਮੂਸਾ ਦਾ ਤੰਬੂ ਬਣਾਵਾਂਗਾ ਪ੍ਰਭੂ ਇਹ ਵੀ ਨਹੀਂ ਕਹਿੰਦਾ ਮੈਂ ਗਿਬਿਓਨ ਦੇ ਉੱਤੇ ਮੰਦਰ ਬਣਾਵਾਂਗਾ ਪ੍ਰਭੂ ਇਹ ਵੀ ਨਹੀਂ ਕਹਿੰਦਾ ਮੈਂ ਸੁਲੇਮਾਨ ਦੀ ਹੈਕਲ ਖੜੀ ਕਰਾਂਗਾ ਪ੍ਰਭੂ ਇਹ ਵੀ ਨਹੀਂ ਕਹਿੰਦਾ ਕਿ ਮੈਂ ਹੈਰੋਦੇਸ ਵਾਲੀ ਹੈਕਲ ਖੜੀ ਕਰਾਂਗਾ ਜਾਂ ਜ਼ਰੂਬਾਬਿਲ ਤੇ ਨਹੇਮੀਆਂ ਨੇ ਜਿਹੜੀ ਹੈਕਲ ਬਣਾਈ ਉਹ ਬਣਾਵਾਂਗਾ ਪ੍ਰਭੂ ਕਹਿੰਦਾ ਮੈਂ ਜਦੋਂ ਆਵਾਂਗਾ ਅੰਤ ਦੇ ਦਿਨਾਂ ਦੇ ਵਿੱਚ ਤੇ ਮੈਂ ਕੀ ਖੜਾ ਕਰਾਂਗਾ ਦਾਊਦ ਦੇ ਡਿੱਗੇ ਹੋਏ ਡੇਰੇ ਦਾਊਦ ਦੇ ਤੰਬੂ ਨੂੰ ਖੜਾ ਕਰਾਂਗਾ
ਹਾਲੇਲੂਇਆ ਦਾਊਦ ਦੇ ਤੰਬੂ ਦੇ ਵਿੱਚ ਕੀ ਸੀ ਦਾਊਦ ਦੇ ਤੰਬੂ ਦੇ ਵਿੱਚ ਐਤ ਦਾ ਸੰਦੂਕ ਇਸ ਤਰ੍ਹਾਂ ਬਿਲਕੁਲ ਲੋਕਾਂ ਦੀ ਅੱਖਾਂ ਦੇ ਮੂਹਰੇ ਸੀ ਦਾਊਦ ਦੇ ਤੰਬੂ ਦੇ ਵਿੱਚ ਲੋਕਾਂ ਨੂੰ ਸੱਦਾ ਦਿੱਤਾ ਜਾ ਰਿਹਾ ਸੀ ਕਿ ਪਾਪ ਆਪਣੇ ਧੋ ਕੇ ਸ਼ੁੱਧ ਹੋ ਕੇ ਪਰਮੇਸ਼ਵਰ ਦੇ ਹਜ਼ੂਰ ਦੇ ਵਿੱਚ ਆਓ ਹਾਲੇਲੂਇਆ ਤੇ ਸਾਰੇ ਆ ਕੇ ਪੁਰਾਣੇ ਐਦਨਾਮੇ ਦੇ ਵਿੱਚ ਕੀ ਸੀ ਇਹ ਵੀ ਪੁਰਾਣੇ ਐਦਨਾਮੇ ਦੀ ਗੱਲ ਹੈ ਮੂਸਾ ਦੇ ਤੰਬੂ 'ਚ ਜਾਂ ਸੁਲੇਮਾਨ ਦੀ ਹੈਕਲ 'ਚ ਜਾਂ ਇਜ਼ਰਾ ਨਹੇਮੀਆ ਦੀ ਬਣਾਈ ਹੈਕਲ 'ਚ ਜਾਂ ਹੈਰੋਦੇਸ ਵਾਲੀ ਹੈਕਲ 'ਚ ਕੀ ਕਾਨੂੰਨ ਸੀ ਕਿ ਕੋਈ ਸਧਾਰਨ ਬੰਦਾ ਪਰਦੇ ਦੇ ਪਿੱਛੇ ਨਹੀਂ ਸੀ ਜਾ ਸਕਦਾ ਕਿਸੇ ਨੇ ਐਦ ਦੇ ਸੰਦੂਕ ਨੂੰ ਕਦੇ ਦੇਖਿਆ ਲੇਕਿਨ ਹੁਣ ਸਾਰੀ ਪਰਮੇਸ਼ਵਰ ਦੀ ਕੌਮ ਜਿਹੜੀ ਉਹਦੇ ਲਹੂ ਦੇ ਨਾਲ ਧੁਲੀਏ ਉਹ ਪਰਮੇਸ਼ਵਰ ਦੇ ਐਦ ਦੇ ਸੰਦੂਕ ਦੇ ਮੂਹਰੇ ਆ ਕੇ ਪਰਮੇਸ਼ਵਰ ਦੀ ਆਰਾਧਨਾ ਕਰ ਸਕਦੀ ਹੈ ਹੁਣ ਆਰਾਧਨਾ ਬਣਾਵਟੀ ਨਹੀਂ ਹੈ ਹੁਣ ਆਰਾਧਨਾ ਦਿਖਾਵਟੀ ਨਹੀਂ ਹੈ ਹੁਣ ਆਰਾਧਨਾ ਸ਼ੋਸ਼ੇਬਾਜ਼ੀ ਨਹੀਂ ਹੈ ਹੁਣ ਆਰਾਧਨਾ ਦੇ ਦਿਲ ਤੋਂ ਹਾਲੇਲੂਇਆ ਦਿਲ ਤੋਂ ਯਹੋਵਾ ਦੇ ਹਜ਼ੂਰ ਦੇ ਵਿੱਚ ਆ ਕੇ ਉਹਦੀ ਪਰਸਤਿਸ਼ ਕਰੋ ਉਹਦੀ ਇਬਾਦਤ ਕਰੋ ਹਾਲੇਲੂਇਆ ਕਿਉਂਕਿ ਪ੍ਰਭੂ ਕਹਿੰਦਾ ਹੈ ਮੈਂ ਵਾਪਸ ਆ ਕੇ ਦਾਊਦ ਦਾ ਤੰਬੂ ਖੜਾ ਕਰ ਰਿਹਾ ਹਾਲੇਲੂਇਆ ਤੁਹਾਨੂੰ ਪਤਾ ਹੈ ਤੁਸੀਂ ਜਿਹੜੇ ਤੁਹਾਡੀ ਦੇਹ ਹੈ ਤੰਬੂ ਹੈ ਸੰਤ ਪਤਰਸ ਕਹਿੰਦਾ ਸਾਡਾ ਇਹ ਤੰਬੂ ਕੀ ਹੋ ਰਿਹਾ ਹੈ ਬੇਸ਼ੱਕ ਨਾਸ਼ ਹੋ ਰਿਹਾ ਹੈ ਇਹ ਤੰਬੂ ਹੈ ਇਹ ਤੰਬੂ ਦੇ ਵਿੱਚ ਕੀ ਕੰਮ ਹੋਣਾ ਚਾਹੀਦਾ ਹੈ ਇਹ ਤੰਬੂ 'ਚ ਜਿਨਾਹਕਾਰੀ ਨਹੀਂ ਹੋਣੀ ਚਾਹੀਦੀ ਲੁੱਚਪੁਣਾ ਨਹੀਂ ਹੋਣਾ ਚਾਹੀਦਾ ਨਸ਼ੇ ਨਹੀਂ ਹੋਣੇ ਚਾਹੀਦੇ ਚੁਗਲੀਆਂ ਬਦਮਸਤੀਆਂ ਗੰਦੇ ਕੰਮ ਨਹੀਂ ਹੋਣੇ ਚਾਹੀਦੇ ਇਸ ਤੰਬੂ 'ਚ ਇਹ ਤੰਬੂ 'ਚ ਹੋਣੀ ਚਾਹੀਦੀ ਹੈ ਪਰਸਤਿਸ਼ ਹਾਲੇਲੂਇਆ ਯਹੋਵਾ ਪਰਮੇਸ਼ਵਰ ਦੀ ਪਰਸਤਿਸ਼ ਤੇ ਯਹੋਵਾ ਪਰਮੇਸ਼ਵਰ ਦੀ ਪਰਸਤਿਸ਼ ਤੁਸੀਂ ਕਦੀ ਕਰ ਸਕਦੇ ਹੋ ਜਦੋਂ ਦੇ ਲਹੂ ਦੇ ਵਿੱਚ ਧੁਲੇ ਹੋ ਤੁਸੀਂ ਪ੍ਰਭੂ ਨੂੰ ਕਹੀਏ ਪ੍ਰਭੂ ਮੈਨੂੰ ਆਪਣੇ ਲਹੂ ਦੇ ਨਾਲ ਧੋ ਮੇਰੇ ਜੀਵਨ ਚੋਂ ਪਾਪ ਬਦਕਾਰੀ ਗੁੱਝੇ ਗੁਨਾਹ ਕੱਢ ਪ੍ਰਭੂ ਜੀ ਮੇਰੇ ਜੀਵਨ ਚੋਂ ਗੁਪਤ ਪਾਪ ਕੱਢ ਹਰਾਮਕਾਰੀਆਂ ਕੱਢ ਮੇਰੇ ਜੀਵਨ ਚੋਂ ਪ੍ਰਭੂ ਮੈਂ ਤੇਰਾ ਆਗਿਆਕਾਰੀ ਬਣਾ ਤੇਰੇ ਲਹੂ ਦੇ ਵਿੱਚ ਮੈਨੂੰ ਧੋ ਅੱਜ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੀਏ ਪ੍ਰਭੂ ਨੂੰ ਕਹੀਏ ਪ੍ਰਭੂ ਮੈਨੂੰ ਆਪਣੇ ਪਵਿੱਤਰ ਲਹੂ ਦੇ ਵਿੱਚ ਧੋ ਦੇ ਆਪਣੇ ਪਵਿੱਤਰ ਜਲਾਲੀ ਰੂਪ ਦੇ ਵਿੱਚ ਧੋ ਪ੍ਰਾਰਥਨਾ ਕਰੀਏ ਆਪਣੇ ਜੀਵਨ ਦੇ ਲਈ ਪ੍ਰਭੂ ਮੈਨੂੰ ਆਪਣਾ ਤੰਬੂ ਬਣਾ ਮੈਨੂੰ ਆਪਣਾ ਖੇਮਾ ਬਣਾ ਪ੍ਰਭੂ ਜੀ ਇਹ ਤੰਬੂ ਦੇ ਵਿੱਚ ਤੇਰੀ ਪਰਸਤਿਸ਼ ਹੋਏ ਤੇਰੀ ਇਬਾਦਤ ਹੋਏ ਤੇਰੇ ਨਾਂ ਦੀ ਸਤੁਤੀ ਹੋਏ ਤੇਰੇ ਨਾਂ ਦੀ ਆਰਾਧਨਾ ਹੋਏ ਹਾਲੇਲੂਇਆ ਤੇਰਾ ਧੰਨਵਾਦ ਤੇਰਾ ਧੰਨਵਾਦ ਤੇਰਾ ਧੰਨਵਾਦ ਤੇਰਾ ਧੰਨਵਾਦ ਤੇਰਾ ਧੰਨਵਾਦ ਹਾਲੇਲੂਇਆ ਥੈਂਕ ਯੂ ਜੀਸਸ ਹਾਲੇਲੂਇਆ ਪ੍ਰਭੂ ਤੇਰਾ ਧੰਨਵਾਦ ਅਸੀਂ ਸਭ ਮਿਲ ਕੇ ਇਹਨਾਂ ਪਰਮੇਸ਼ਵਰ ਦੇ ਦਾਸਾਂ ਨਾਲ ਵਾਰੀ ਵਾਰੀ ਪ੍ਰਾਰਥਨਾ ਕਰਾਂਗੇ ਧੰਨਵਾਦ ਹੋ ਪ੍ਰਭੂ ਯਿਸੂ ਤੇਰੀ ਤਾਰੀਫ ਹੋ ਮੇਰੇ ਖੁਦਾਵੰਦ ਤੇਰੀ ਤਾਰੀਫ ਹੋ